मैं ना कपड़े का काम शुरू किया, नवी कलेक्शन आई है, सारे नवे सूट ने गे। मैं कारीगर नहीं बने जी, बस बनना चाहना, मैं इसे लालच दे विच मशीन चला बैठा। भरजाइया चाहे जिन्या मर्जी चंगिया होन, बजनिया माड़िया ही ने। जे ओदा पता लग जे ना तो सारी कहानी लौट आ जाओ। सारे आजो आजो जी, जल्दी आजो। हाँ जी आजो आजो, मेरे को ना एक तो एक सूट आ, तुसी आके देखो एक बारी। आ देखो जी, इत्थे सारे कपड़े काट के रखे हुए आ। मम्मी जी आयो, आ देखो अजकल ना आ रंग दा तो बहुत ज़्यादा रवाज आ, ग्रीन कलर दा। इहदा कपड़ा फड़ के देखो तुसी किन्ना सोहना, आ कढ़ाई वाला हुण वरत आ रहे ने ना, उन्हां ते बहुत सोहना लगूगा गुलाबी रंग दा। आ देखो सियाणियां वास्ते भी रखिया होया, आ पिंक कलर सियाणियां पाउंदियां हुंदियां ने। आ देखो सारे तरह के कपड़े ने, तुसी देखो तुहानू केड़ा वधिया लगदा। बहुत वधिया सूट ने। ऐ करो ये सारे पैक कर दो ते पैसे भी दस दो किन्ने बने आ। सारे? हाँ जी हाँ जी, मैं सारे पैक कर दिंदी आ। निभिंदो तै तो मार दे इन्हां दी, तू ओकने पाउण लग गई। हाँ हाँ मम्मी, मैं तय मार दी हाँ। तुसी हड़बड़ाओ ना, राम ना बह के तय मार लो, मैं इत्थे ही हाँ, कितने भज्जी नहीं चली। पहला मैनू ये दसो इन्हों के किन्ने पैसे बने। हाँ जी एक मिनट रुकियो। सत्त हजार रुपया जी। हलो जी, दस हजार। हलो जी, मेरा तो 7,000 ही बनता, 3,000 ले लो अपने। ये मैं बाद फड़दी हाँ, पहला मैं ये दसो घर में कौन कौन रहिंदा। जी मैं, मेरे हसबेंड ते मेरे मम्मी जी। ओके, मैं थोनू भी मिल ली ते मम्मी जी नू भी मिल ली, माइंड ना करियो। मैं पूछ सकती हाँ कि तुहाडे हसबेंड कित्थे ने? जी वो काम ते गए हुए ने, जॉब करते ने। केड़ी जॉब करते ने? किसी फैक्ट्री च मशीना वगैरह दा काम करते ने। जेड़े बंदे दा अपना शोरूम होवे, अज वो बंदा किसी होर दी फैक्ट्री च काम करदा पिया। तुसी कौन हो ते मेरे हसबेंड नू किद्दां जानदे हो? देव नू मैं अज दी नहीं जानदी, घट्टो घट्ट 7-8 सालां तों जानदी आ। ओहदे शोरूम दे विच मेरी फैक्ट्री दा कपड़ा भी जांदा सी, ते अज मैं देव नू लभदी लभदी तुहाडे घर दे दरवाजे तक आई आ। मैं तां इह सुण के हैरान आ कि जेड़े बंदे दे सिर ते 50 बंदिआं दी रोटी चलदी होवे, अज ओ बंदा अपना घर चलाउण लई धक्के खा रहा है। हालातां दे हिसाब नाल चलना पैंदा पुत, मेरा मुंडा मेहनती आ पर उहनूं किस्मत धोखा देगी। वैसे देव कदों तक आऊगा? मैनूं उहदे तां कम सी। कम? आ देखो जी तुहाडे अगे ना मैं हथ जोड़दी हाँ, जे तुसीं देव तों कोई पुराने पैसे लैणे ने ना, आ तुहानूं साडे घर दे हालात दींदे ही ने। साढ़े कोले पैसे नहीं हैगे, नाले जिहड़ा शोरूम आ उह तां अमर कोल चलिया गया ते उही हुण उत्थे सारा कुछ देखदा, तुसीं उहनां नाल जाके गल कर लो। हथ ना जोड़ पैणे, मैं थोड़े कोलो कुछ लैण नहीं आई, देण ही आई हाँ। जिवें अमर ने थोड़े नाल माड़ी कीती है ना, उदां ही अमर ने मेरे नाल माड़ी कीती आ। माता जी गुस्सा ना करियो, थोड़े छोटे मुंडे नूं ना वपार करना नहीं आउंदा, ते तुहाडे वड्डे मुंडे नूं वपार करना भी आउंदा ते करवाउणा भी आउंदा। मैं देव नाल वपार दी गल करन आई आ। वपार असीं किवें कर सकदे हां जी, साडे कोल तां पैसे ही नहीं हैगे। तुहाडे कोल पैसे नहीं हैगे? मेरे कोल तां हैगे आ, पैसा मैं लाऊंगी, तुसी बस कम करन वाले बणो। तुसी यकीन रखो मैं बहुतियां दे रुके हुए कम चलाए ने ते मैं तुहाडा भी चलाउण आई आ। कौन?
राधिका मैम, सत श्री अकाल, की हाल है, ठीक हो? मैं ठीक है देव, तू सुना की हाल बना रखे अपना? हालात ने जो हालात बनाने सी वो हाल बन गया। टेंशन ना ले देव, हालात बदलनगे, तेरी जगह इत्थे नहीं, शोरूम चा। राधिका जी, शोरूम दे विच मेरी जगह किवें हो सकती है जी? शोरूम तो मैं छड़ता ते ना ही मेरे कोले पैसे ने भी मैं दोबारा काम चालू कर सकां। मैनू सारा कुछ पता लग गया, कपड़ा मेरा, लेबर मेरी, पैसा मेरा, ते मालक तू। ਕਿਉਂ ਮੂੰਹ ਬਣਾਈ ਬੈਠੀ ਆ? ਉਹ ਥੋੜਾ ਜਿਹਾ ਸਮੇਂ ਨੂੰ ਸਮਝਿਆ ਕਰ। ਕੀ ਸਮੇਂ ਨੂੰ ਸਮਝਾ ਅਮਰ, ਤੁਹਾਡੇ ਸਾਹਮਣੇ ਤੁਹਾਡੀ ਫਿਊਚਰ ਵਾਈਫ ਦੀ ਇੰਨੀ ਇਨਸਲਟ ਹੋਈ ਆ ਤੇ ਤੁਸੀਂ ਉਹ ਕਿ ਚੁੱਪ ਰਹੇ? ਉਹ ਹੋਰ ਦੱਸ ਯਾਰ, ਮੈਂ ਕੀ ਕਰਦਾ? ਚੁੱਪ ਤੋਂ ਇਲਾਵਾ ਹੋਰ ਕੋਈ ਹੱਲ ਸੀਗਾ? ਉਹ ਤੂੰ ਸ਼ੁਕਰ ਕਰ, ਗਗਨ ਨੂੰ ਹਲੇ ਚੰਗੀ ਤਰ੍ਹਾਂ ਪਤਾ ਨਹੀਂ ਲੱਗਿਆ ਸ਼ੱਕ ਕੀ ਹੋਇਆ। ਹੋਇਆ ਸੀ ਸ਼ੱਕ, ਮੇਰਾ ਤਾਂ ਸਾਰਾ ਮੂਡ ਖਰਾਬ ਕਰਤਾ ਨਾ, ਮੈਂ ਇੰਨੇ ਚਾਵਾਂ ਨਾਲ ਰਹਿਣ ਆਈ ਸੀ। ਉਹ ਇਹਦੇ ਵਿੱਚ ਮੂਡ ਖਰਾਬ ਕਰਨ ਵਾਲੀ ਕਿਹੜੀ ਗੱਲ ਆ ਯਾਰ, ਨਾਲੇ ਤੈਨੂੰ ਗਗਨ ਦਾ ਪਤਾ ਤਾਂ ਹੈ, ਉਹਨੇ 2-4 ਦਿਨ ਦੇ ਵਿੱਚ ਭੁੱਲ ਜਾਣਾ, ਉਹਨੂੰ ਕਿਹੜਾ ਕੋਈ ਗੱਲ ਯਾਦ ਰਹਿੰਦੀ ਆ? ਉਹ ਸਭ ਕੁਛ ਠੀਕ ਹੋ ਜਾਊ, ਤੂੰ ਟੈਨਸ਼ਨ ਨਾ ਲੈ। ਮੈਨੂੰ ਨਹੀਂ ਪਤਾ ਕਦੋਂ ਸਾਰਾ ਕੁਛ ਠੀਕ ਹੋਊਗਾ ਕਦੋਂ ਨਹੀਂ, ਮੇਰਾ ਨਹੀਂ ਤੁਹਾਡੇ ਬਿਨਾਂ ਜੀ ਲੱਗਦਾ। ਦੱਸੋ ਮੈਨੂੰ ਕਦੋਂ ਮਿਲ ਰਹੇ ਹੋ? ਉਹ ਜਦੋਂ ਤੂੰ ਕਹੇਂ। ਚਲੋ ਠੀਕ ਆ ਫਿਰ, ਅੱਜ 5 ਵਜੇ ਮਿਲਦੇ ਹਾਂ ਬਾਹਰਲੇ ਪਾਰਕ 'ਚ। ਉਹ ਆ ਜਾਊਂਗਾ, ਐਡੀ ਕਿਹੜੀ ਗੱਲ ਆ, ਤੇਰੇ ਲਈ ਤਾਂ ਮੈਂ ਬੰਬੇ ਤੱਕ ਆਇਆ। ਅਤੇ ਉਹ ਮੇਰੀ ਸੌਂਕਣ ਨੂੰ ਕੀ ਬਹਾਨਾ ਲਾਉਂਗੇ? ਉਹ ਹੱਦ ਕਰਦੀਆਂ ਯਾਰ, ਉਹਨੂੰ ਭਲਾ ਬਹਾਨੇ ਬਣਾਉਣ ਦੀ ਕੀ ਜ਼ਰੂਰਤ ਆ? ਉਹਨੂੰ ਤਾਂ ਮੈਂ ਇਹੀ ਕਹਿਣਾ ਕਿ ਦੁਕਾਨ ਦੇ ਕੰਮ ਹੀ ਬਾਹਰ ਚੱਲੇ ਆ। ਚੱਲ ਠੀਕ ਆ, ਮਿਲਦੇ ਹਾਂ ਫਿਰ। ਓਕੇ, ਲਵ ਯੂ। ਸ਼ਰਮ ਕਰ ਸ਼ਰਮ, ਨਾਲ ਦੀ ਜੰਮੀ ਹੋ ਕੇ ਆਪਣੀ ਭੈਣ ਦਾ ਘਰ ਖਰਾਬ ਕਰਨ ਲੱਗੀ ਹੋਈ ਆ। ਕੀ ਬਕਵਾਸ ਕਰਨ ਲੱਗੀ ਹੋਈ ਆ ਗਗਨ, ਥੋੜਾ ਜਿਹਾ ਬੋਲਣ ਲੱਗੇ ਸੋਚ ਤਾਂ ਲੈ। ਉਹ ਤੈਨੂੰ ਪਤਾ ਵੀ ਆ ਤੇਰੇ ਕਰਕੇ ਮੈਨੂੰ ਲੱਖਾਂ ਦਾ ਘਾਟਾ ਪੈ ਜਾਣਾ। ਆਪਣਾ ਮੂੰਹ ਬੰਦ ਰੱਖੋ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਹੀ ਅੰਦਰ ਆਈਆਂ ਮੈਂ, ਨੰਬਰ ਦੇਖ ਲਿਆ ਮੈਂ ਕਿਹਦਾ ਤੇ ਕਿਹਦੇ ਨਾਲ ਤੁਸੀਂ ਗੱਲ ਕਰਦੇ ਸੀ। ਚੱਲ ਦੇਖ ਲਿਆ, ਪਰ ਪਹਿਲਾਂ ਸ਼ਾਂਤ ਹੋ ਕੇ ਮੇਰੀ ਪੂਰੀ ਗੱਲ ਸੁਣ ਲਾ। ਕਿਹੜੀ ਪੂਰੀ ਗੱਲ ਸੁਣਾਉਣੀ ਆ? ਇਹੀ ਵੀ ਮੇਰੀ ਸਕੀ ਭੈਣ ਨਾਲ ਤੁਹਾਡਾ ਅਫੇਅਰ ਆ, ਉਹ ਮੈਂ ਤੁਹਾਨੂੰ ਕਿਹੜੀ ਖੁਸ਼ੀ ਨਹੀਂ ਦਿੱਤੀ, ਮੈਂ ਕਦੇ ਚੀਟ ਕੀਤਾ ਤੁਹਾਨੂੰ? ਗਗਨ ਮੈਨੂੰ ਤਾਂ ਗਲਤੀ ਹੋ ਗਈ, ਮੇਰੇ ਦਿਮਾਗ ਨੂੰ ਪਤਾ ਨਹੀਂ ਲੱਗਿਆ, ਮੈਨੂੰ ਮਾਫ਼ ਕਰ ਦੇ। ਤੁਹਾਨੂੰ ਮਾਫ਼ ਕਰਦਾ? ਉਹ ਕਿੱਦਾਂ ਮਾਫ਼ ਕਰਦਾ? ਤੁਸੀਂ ਮੇਰਾ ਭਰੋਸਾ ਤੋੜਿਆ, ਤੁਸੀਂ ਮੈਨੂੰ ਬੇਵਕੂਫ਼ ਬਣਾਉਂਦੇ ਰਹੇ। ਮੈਂ ਆਪ ਕਹਿੰਦੀ ਸੀ ਵੀ ਮੇਰੀ ਭੈਣ ਨੂੰ ਕਾਲਜ ਛੱਡਿਓ, ਤੇ ਮੇਰੀ ਪਿੱਠ ਪਿੱਛੇ ਆਹ ਕੁਛ ਹੁੰਦਾ ਸੀ। ਸੋਰੀ ਯਾਰ, ਮਾਫ਼ ਕਰ ਦੇ, ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਹੁਣ ਨਹੀਂ ਉਹਨਾਂ ਗੱਲ ਕਰਦਾ, ਮੈਂ ਕੋਈ ਰਿਸ਼ਤਾ ਨਹੀਂ ਰੱਖੂੰਗਾ ਉਹਦੇ ਨਾਲ। ਮੈਨੂੰ ਹੱਥ ਲਾਉਣ ਦੀ ਲੋੜ ਨਹੀਂ, ਨਫ਼ਰਤ ਆ ਮੈਨੂੰ, ਨਫ਼ਰਤ ਆ ਤੁਹਾਡੇ ਤੋਂ, ਮੇਰੇ ਮੂਹਰੇ ਨਾ ਆਇਓ। ਕਿਰਨ, ਕੀ ਗੱਲ ਤੂੰ ਐਂ ਬੈਠੀ ਆ? ਉਹ ਮੈਂ ਤਾਂ ਸਵੇਰ ਦੀ ਨੇ ਭੱਜ ਭੱਜ ਕੇ ਕੰਮ ਨਵੇੜਿਆ ਵੀ ਆਪਾਂ ਵਕੀਲ ਕੋਲ ਜਾਣਾ, ਕੀ ਗੱਲ ਤੂੰ ਜਾਣਾ ਨੀ ਗਾ? ਜਾਣਾ ਭਾਬੀ, ਮੈਂ ਇੱਦਾਂ ਹੀ ਚਲੀ ਜਾਣਾ, ਤਿਆਰ ਆ ਮੈਂ। ਚਲੋ ਭਾਬੀ, ਮੈਂ ਤਾਂ ਥੱਕ ਗਈ, ਹੋਰ ਕਿੱਡੀ ਕੁ ਦੂਰ ਜਾਣਾ? ਕਿਰਨ, ਤੈਨੂੰ ਕਿਹੜਾ ਨਹੀਂ ਰਸਤਾ ਪਤਾ, ਬਸ ਥੋੜੀ ਕੁ ਦੂਰ ਆ। ਭਾਬੀ, ਰਸਤਾ ਮੈਨੂੰ ਲੱਗਦਾ ਤੁਸੀਂ ਭੁੱਲ ਗਏ, ਕਚਹਿਰੀਆਂ ਇੱਧਰ ਨੇ ਉੱਧਰ ਨੀ। ਕਿਰਨ, ਮੈਨੂੰ ਪਤਾ ਕਚਹਿਰੀਆਂ ਇੱਧਰ ਨੇ, ਪਰ ਜਿਹੜੇ ਵਕੀਲ ਨੂੰ ਆਪਾਂ ਮਿਲਣ ਚੱਲੇ ਆ ਨਾ, ਉਹ ਕਚਹਿਰੀਆਂ ਵਾਲੀ ਸਾਈਡ ਨੀ,
ਉਹ ਇਧਰਲੀ ਸਾਈਡ ਆ। ਅੱਛਾ ਭਾਬੀ, ਜੇ ਆਪਾਂ ਨੂੰ ਇੰਨੀ ਲੰਮੀ ਬਾਟ ਪੈਣੀ ਸੀ ਫਿਰ ਆਪਾਂ ਕੋਈ ਰਿਕਸ਼ਾ ਜਾਂ ਆਟੋ ਹੀ ਕਰ ਲੈਂਦੇ। ਚਲ ਕੋਈ ਨਾ, ਚਲੋ ਹੁਣ। ਆ ਜਾ ਕਿਰਨ, ਆ ਜਾ। ਇਹ ਕਿੱਥੇ ਆ ਗਏ ਭਾਬੀ ਆਪਾਂ? ਇੱਥੇ ਕਿਹੜਾ ਵਕੀਲ ਆ? ਇਹ ਤਾਂ ਮੈਨੂੰ ਕੋਈ ਰੈਸਟੋਰੈਂਟ ਲੱਗਦਾ। ਕਿਰਨ, ਰੈਸਟੋਰੈਂਟ ਲੱਗਦਾ ਨਹੀਂ, ਇਹ ਰੈਸਟੋਰੈਂਟ ਹੀ ਆ। ਇੱਥੇ ਕੋਰਟ ਕਚਹਿਰੀਆਂ ਵਾਲਾ ਵਕੀਲ ਨਹੀਂ, ਇੱਥੇ ਉਹ ਵਕੀਲ ਆ ਜਿਹਦੇ ਨਾਲ ਤੂੰ ਸਾਰੀ ਜ਼ਿੰਦਗੀ ਕੱਢਣੀ ਆ। ਕੀ ਕਹੀ ਜਾਂਦੀ ਆ ਭਾਬੀ, ਮੈਂ ਵਕੀਲ ਨਾਲ ਭਲਾ ਕਿਉਂ ਜ਼ਿੰਦਗੀ ਕੱਢਣੀ ਆ? ਮੈਨੂੰ ਸਮਝ ਨਹੀਂ ਲੱਗਦੀ। ਸਾਹਮਣੇ ਦੇਖ, ਫਿਰ ਤੈਨੂੰ ਆਪਣੇ ਆਪ ਸਾਰਾ ਕੁਝ ਸਮਝ ਆ ਜਾਊ। ਇਹ ਤਾਂ ਵੀਰਾ ਬੈਠਾ ਆ, ਨਾਲ ਮੈਨੂੰ ਲੱਗਦਾ ਵਕੀਲ ਹੋਊਗਾ, ਪਰ ਮੈਂ ਇਹਦੇ ਨਾਲ ਜ਼ਿੰਦਗੀ ਕਿਉਂ ਕੱਢੂੰਗੀ? ਕਿਰਨ, ਇਹ ਕੋਈ ਵਕੀਲ ਨਹੀਂ, ਤੇਰਾ ਹਮਸਫ਼ਰ ਆ ਜਿਹਦੇ ਨਾਲ ਤੂੰ ਵਿਆਹੀ ਹੋਈ ਆ। ਭਾਬੀ, ਤੂੰ ਮੈਨੂੰ ਝੂਠ ਬੋਲ ਕੇ ਇੱਥੇ ਲੈ ਕੇ ਆਈ ਆ, ਇਹ ਤੁਹਾਡੇ ਲਈ ਬਹੁਤ ਗਲਤ ਗੱਲ ਆ। ਚਲੋ ਆਪਾਂ ਘਰੇ ਚੱਲੀਏ। ਰੁਕ ਜਾ ਕਿਰਨ, ਮੇਰੀ ਗੱਲ ਤਾਂ ਸੁਣ ਲਾ। ਉਧਰ ਵੀ ਮੇਰੀ ਪੂਰੀ ਗੱਲ ਸੁਣੇ ਬਿਨਾ ਤੂੰ ਚਲੀ ਗਈ ਸੀ। ਕੀ ਗੱਲ ਸੁਣ ਤੁਹਾਡੀ? ਤੁਹਾਨੂੰ ਪਤਾ ਉਸ ਦਿਨ ਵੀ ਤੁਸੀਂ ਮੇਰੀ ਮੰਮੀ ਨੂੰ ਕਿੰਨਾ ਕੁਝ ਬੋਲੇ ਹੋ। ਮੈਂ ਗਲਤ ਬੋਲਿਆ? ਆ ਰਿਕਾਰਡਿੰਗ ਸੁਣ ਲਾ, ਜੇ ਤੈਨੂੰ ਮੈਂ ਗਲਤ ਲੱਗਦਾ ਹੋਇਆ ਨਾ, ਇੱਥੋਂ ਤੂੰ ਨਹੀਂ ਮੈਂ ਜਾਊਂਗਾ। ਗਗਨ ਦੇ ਫੋਨ ਤੇ ਮੰਮੀ ਦਾ ਫੋਨ। ਹੈਲੋ। ਹੈਲੋ, ਹਾਂ ਮੇਰੀ ਧੀ ਦਾ ਕੀ ਹਾਲ ਆ? ਠੀਕ ਤਾਂ ਮੰਮੀ, ਬਸ ਪੁੱਛੋ ਹੀ ਨਾ। ਹੱਥ ਇਸ ਵਾਰ ਇੰਨਾ ਤੰਗ ਹੋਇਆ ਪਿਆ, ਉੱਪਰੋਂ ਘਰ ਦੇ ਇੰਨੇ ਖਰਚੇ ਸਿਰ ਤੇ ਪਏ ਨੇ, ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਚੱਲ ਕੋਈ ਨਾ ਪੁੱਤ, ਤੂੰ ਮੈਨੂੰ ਇਹ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਮੈਂ ਇੱਧਰੋਂ ਭੇਜ ਦਿੰਦੀ ਹਾਂ। ਨਾ ਨਾ ਮੰਮੀ, ਇਹ ਗੁੱਸੇ ਹੋਣਗੇ ਵੀ ਮੈਂ ਤੁਹਾਡੇ ਕੋਲ ਸਾਰੀ ਘਰ ਦੀ ਗੱਲ ਕਰਤੀ, ਤੁਸੀਂ ਕੁਛ ਨਾ ਭੇਜਿਓ। ਨਾ, ਘਰ ਦੀ ਗੱਲ ਤੂੰ ਕਿਸੇ ਬਗਾਨੇ ਨਾ ਕੀਤੀ ਆ, ਆਪਣੀ ਮਾਂ ਨਾਲ ਕੀਤੀ ਆ। ਜੇ ਤੈਨੂੰ ਇੰਨਾ ਹੀ ਡਰ ਲੱਗਦਾ ਨਾ, ਤੂੰ ਗਗਨ ਨਾਲ ਗੱਲ ਕਰਾ ਦੇ ਮੇਰੀ, ਮੈਂ ਆਪਣੇ ਹਿਸਾਬ ਨਾਲ ਗੱਲ ਕਰ ਲੈਂਦੀ ਹਾਂ। ਹਾਂਜੀ ਹਾਂਜੀ, ਮੈਂ ਕਰਵਾਉਣੀ ਆ ਗੱਲ ਮੰਮੀ, ਇਹ ਛੱਤ ਤੇ ਗਏ ਹੋਏ ਨੇ। ਆ ਗਏ ਆ ਗਏ, ਗਗਨ ਮੰਮੀ ਦਾ ਫੋਨ ਆ, ਗੱਲ ਕਰਿਓ। ਹੈਲੋ। ਨਾ ਕੁੜੀ ਮੇਰੀ ਨੂੰ ਤੂੰ ਦੁਖੀ ਕਾਹਦੇ ਕੀਤਾ ਹੋਇਆ? ਉਹ ਜੇ ਤੂੰ ਖਰਚਾ ਚੱਕ ਨਹੀਂ ਸੀ ਸਕਦਾ ਤੇ ਵਿਆਹ ਕਾਹਨੂੰ ਕਰਾਇਆ ਤੂੰ? ਉਹ ਤੇਰੇ ਨਾਲ ਵਿਆਹ ਕਰਾਉਣ ਦੀ ਬਜਾਏ ਨਾ, ਮੈਂ ਕੁੜੀ ਨੂੰ ਖੂਹ ਚ ਧੱਕਾ ਦੇ ਦਿੰਦੀ, ਨੰਗ ਕਿਸੇ ਥਾਂ ਦਾ। ਕਿਰਨ, ਤੂੰ ਮੰਮੀ ਨੂੰ ਘਰ ਦੇ ਹਾਲਾਤਾਂ ਬਾਰੇ ਦੱਸਿਆ? ਹਾਂਜੀ। ਮੰਮੀ, ਮੈਂ ਬਹੁਤ ਮਿਹਨਤੀ ਇਨਸਾਨ ਆ ਤੇ ਬਹੁਤ ਮਿਹਨਤ ਨਾਲ ਪੈਸਾ ਕਮਾਉਣਾ, ਜੇ ਤੁਹਾਨੂੰ ਲੱਗਦਾ ਨਾ ਕਿ ਇਹ ਮੇਰੇ ਨਾਲ ਰਹਿ ਕੇ ਖੁਸ਼ ਨਹੀਂ ਹੈ ਤਾਂ ਤੁਸੀਂ ਦੇਖ ਲਓ ਕੀ ਕਰਨਾ। ਉਹ ਦੇਖਣਾ ਕੀ ਆ, ਮੈਂ ਸਾਰੀ ਉਮਰ ਨਾ ਆਪਣੀ ਕੁੜੀ ਨੂੰ ਆਪਣੇ ਕੋਲ ਰੱਖ ਲੂ, ਪਰ ਤੇਰੇ ਕੋਲੇ ਕਦੇ ਨਰਕ ਚ ਨਹੀਂ ਰਹਿਣ ਦੇਣਾ। ਵੈਸੇ ਤੂੰ ਚਾਹੁੰਦੀ ਕੀ ਆ? ਆ ਜਿਹੜੀਆਂ ਗੱਲਾਂ ਮੰਮੀ ਨਾਲ ਕੀਤੀਆਂ ਤੂੰ ਮੇਰੇ ਨਾਲ ਵੀ ਕਰ ਸਕਦੀ ਸੀ। ਇਹਦੇ ਚ ਕੀ ਗਲਤ ਕੀਤਾ? ਜੇ ਇੱਕ ਧੀ ਆਪਦੀ ਮਾਂ ਕੋਲ ਦੁੱਖ ਨਹੀਂ ਫਰੋਲੂ ਫਿਰ ਕਿਹਦੇ ਕੋਲ ਗੱਲ ਕਰੂਗੀ? ਜੇ ਤੂੰ ਘਰ ਵਸਾਉਣਾ ਚਾਹੁੰਦੀ ਆ ਨਾ, ਅੱਗੇ ਤੋਂ ਮੰਮੀ ਨਾਲ ਕੋਈ ਗੱਲ ਨਾ ਕਰੀ, ਤੇਰੇ ਦੁੱਖ ਸੁੱਖ ਦਾ ਸਾਥੀ ਮੈਂ ਆ, ਮੇਰੇ ਨਾਲ ਜਿਹੜੀ ਮਰਜ਼ੀ ਗੱਲ ਕਰ, ਉਹਨਾਂ ਕੋਲ ਨਹੀਂ ਕਰਨੀ। ਐਵੇਂ ਕਿਵੇਂ ਨਹੀਂ ਕਰਨੀ? ਕਰੂੰਗੀ ਮੈਂ ਤਾਂ। ਜੇ ਤੂੰ ਮੇਰੀ ਗੱਲ ਵੀ ਨਹੀਂ ਨਾ ਮੰਨਣੀ ਤਾਂ ਮੇਰੇ ਕੋਲ ਰਹਿਣ ਦਾ ਵੀ ਕੋਈ ਫਾਇਦਾ ਨਹੀਂ, ਜਾਂ ਤਾਂ ਆਪਦੀ ਮਾਂ ਨੂੰ ਚੁਣ ਲਾ ਜਾਂ ਮੈਨੂੰ ਚੁਣ ਲਾ। ਜਿਹਨੇ ਮੈਨੂੰ ਜੰਮਿਆ ਨਾ, ਮੈਂ ਤਾਂ ਉਹਨੂੰ ਹੀ ਚੁਣੂੰਗੀ। ਸੀਰਤ ਬਾਹਰ ਖੇਡਦੀ ਆ, ਮੈਂ ਉਹਨੂੰ ਵੀ ਨਾਲ ਲੈ ਕੇ ਜਾਊਂਗੀ, ਤੁਸੀਂ ਇੱਥੇ ਇਕੱਲੇ ਰਹੋ। ਕਿਰਨ, ਨੇ ਮੈਨੂੰ ਜੰਮਿਆ, ਪਾਲਿਆ, ਵੱਡਾ ਕੀਤਾ, ਆਪਦੇ ਹੱਥੀ ਮੇਰਾ ਵਿਆਹ ਕੀਤਾ, ਉਹੀ ਮੇਰੇ ਨਾਲ ਆ ਸਭ ਕੁਝ ਕਰੂਗੀ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਤੈਨੂੰ ਕਹਿੰਦਾ ਸੀ ਨਾ ਭੈਣੇ, ਤੂੰ ਜੋ ਕੁਛ ਵੀ ਕਹਿ ਰਹੀ ਆ ਇਹ ਤੇਰੇ ਆਪਣੇ ਦਿਮਾਗ ਦੀ ਗੱਲ ਨਹੀਂ ਹੈਗੀ, ਇਹ ਤੇਰੇ ਦਿਮਾਗ 'ਚ ਕਿਸੇ ਨੇ ਪਾਇਆ ਹੋਇਆ। ਅੱਜ ਇਹ ਤੈਨੂੰ ਸਾਰਾ ਕੁਛ ਕਲੀਅਰ ਵੀ ਹੋ ਗਿਆ। ਪਰ ਵੀਰੇ, ਮੰਮੀ ਨੂੰ ਆ ਸਭ ਕੁਝ ਕਰਕੇ ਕੀ ਮਿਲਣਾ? ਉਹ ਤਾਂ ਆਪਦੇ ਹੱਥੀ ਆਪਦੀ ਧੀ ਦੀ ਜ਼ਿੰਦਗੀ ਖਰਾਬ ਕਰੀ ਜਾਂਦੀ ਆ। ਆਪਣੀ ਮੰਮੀ ਨੇ ਤਾਂ ਜਿਹੜੀ ਗਲਤੀ ਕਰਨੀ ਸੀ ਕਰਤੀ, ਪਰ ਤੇਰਾ ਭਰਾ ਬੈਠਾ ਤੇਰਾ ਘਰ ਟੁੱਟਣ ਨਹੀਂ ਦਿੰਦਾ। ਤੁਸੀਂ ਬੈਠੋ ਇੱਥੇ, ਆਪਣੇ ਗਿਲੇ ਸ਼ਿਕਵੇ ਦੂਰ ਕਰੋ। ਨਹੀਂ ਵੀਰੇ,
मैं तो मेरे नाल नजरां नहीं मिला होनिया। बस मैं इन्ना ही कहूंगी, मैनू माफ कर दो जी, सारी गलती मेरी सी जो मैं अपनी मम्मी का साथ दिता। ना किरण, रो ना, माफी ना मंग, गलती तेरी भी सी ते गलती मेरी भी सी। मैथू भी वध घट बोलिया गया ते तू भी मेरी गल चंगी तरह नहीं सुनी। चलो वीर जी, हुण तुसीं पुरानियां गल्लां छड्डो ते अपनी नवीं जिंदगी दी शुरुआत करो। भाभी वीरे, थोड़ा बहुत बहुत थैंक यू जो तुसीं मैनूं मेरी गलती दा एहसास कराया। मैं हुण इत्थों आपदे घर चलनी आ। तुसीं सीरत नूं भी स्कूलों लैके उत्थे छड्ड दिओ ते मम्मी नूं जाके कह दिओ वी किरण उत्थे चलेगी जिथे ओहदी असली जगह सी। किरण, तैनूं इत्थों मैं एवें नहीं लैके जांदा जिवें तूं कह रही आ। तू मेरी घरवाली आ ते तैनूं मैं पेकियां तों व्याह के लैके गया सी ते हुण वी उत्थों ही लैके जाऊंगा तां कि तेरी मम्मी नूं वी पता लगे कि ओह गलत आ। मैं कल नूं लैण आऊंगा तैनूं, तैयार रही।